देश दुनिया च वसदे पंजाबियों नूं खुश आमदीद सत श्री अकाल। मैं हरजिंदर सिंह रंधावा, तुसीं देख रहे हो पंजाब टैलीविजन। मेरे नाल ने सरदार नरिंदरपाल सिंह। सरदार साहब, फिरोजपुर जिले के वड्डा वजीर कैप्टन साहब के सज्जे खप्पे बहन वाला उन्हां दी किचन कैबिनेट का मैंबर राणा गुरमीत सिंह सोढ़ी जी, पंजाब का खेड वजीर नहीं कला, लगभग सीएमओ नूं चलाउण दे विच सपोर्ट करन वाला सहयोगी, किचन कैबिनेट की होगी ना। हाँ जी, उस बंदे दे खिलाफ दो विधायक कुलबीर सिंह जीरा ते दूजे परमिंदर सिंह पिंकी, अच्छा, जोरदार हमला करते पे आ कि ये बादलों नाल रलिया होया। मतलब जिहड़ी भाईवाली की बीमारी सी जी, वह बठिंडे तो चल के फिरोजपुर आ गई। कल्ले फिरोजपुर नहीं आ गई, वो कहिंदे जी इस बंदे नूं पार्टी चों 6 साल लई कढो। उन्होंने कैप्टन साहब अगे मंग रखती, औखा सवाल पाता, ते नाल सोनिया नूं भी किया होना, सोनिया जी नूं भी किया। हाँ। और ये सवाल जिहड़ा है, क्योंकि जिहड़ी धुखदी सी कदे कदे भांबड़ बन जांदी है ना, बिल्कुल, ते फिर ये पहुंचदी है मुख्यमंत्री निवास तक। हुण देखना होगा कि अपने सब तो चहेते वजीर लई इस तरह के संकट समय अपने कैप्टन साहब कप्तान साहब किदां खलोंदे आ, किदां दा रिएक्शन दिंदे। एक गल दसो, जदों ट्रांसपोर्ट माफिया का काम तुरिया सी जी, उदों भी परमिंदर पिंकी अगे सी जी, परमिंदर पिंकी की उदों भी कैप्टन साहब ने सुनवाई नहीं सी कीती। मतलब सीनियर विधायक ने, सीनियर आगू ने। हाँ, लेकिन उहदा कारण फिर इहो ही मन्निया जाएगा कि उन्हें इहो ही इतराज उठाया सी कि साडियां ते ट्रांसपोर्टां सरकारी ते भुखियां मरदियां पईआं जी, ते बादलां दीआं चलदियां पईआं। ते पर कैप्टन साहब सोचते होणगे कि पिंकी जी नूं इन्ना मतलब दर्द क्यों वा, 117 MLA ने 116 ते सुत्ते पए आ। आते ओ हो सकता परमिंदर पिंकी ने सोचा है भी 6 सलाहकार लग गए तो मैं कितों रह गया। फिर नहीं हो सकता, वो कहिंदे हुण भी नवजोत सिंह सिद्धू वाली सीट खाली पई, मैनू सच्ची मुची कैबिनेट वजीर बनाओ। हाँ, ये गल हो सकती, पर कुलबीर जीरा जिहड़ा ना जी, उहदे बारे शंका नहीं होनी चाहिए, वो थोड़ा धक्कड़ वकी धक्कड़ आ। नहीं, उन्हूं अंदरला दर्द पहला भी मारदा होना, बिल्कुल। मैं ते पंचायती इलैक्शन च मेरे ख्याल सरपंचां दी सहुं चुक समागम च बिल्कुल मनप्रीत की हाजरी च इहो ही कहा सी, बिल्कुल, कि फलाना इंज हो रहा, फलाना इंज हो रहा। हाँ। ते मैनू तलब भी नहीं कीता, सस्पेंड करता सी, बिल्कुल, ते नाल ही मुड़ के माफिया मांग के तरले मार के जान छड़ाउणी पई सी। ते ओ टीस ते होणी किते भी जे बाकी रुसण ते उहनां नूं कैबिनेट रैंक, ते जदों मैं रुसिया सी मेरी मुअत्तली, चलो कहिंदा होणा शायद समां बदल गया, कैप्टन साहब दा मूड बदल गया, ऐरकर उस के वेने नाराज हो के वेने। मैनू ना कई बार कप्तान साहब की हालत उस माँ वर्गी लगती है जी, जिहड़ी घरों तैयार हो के लिपस्टिक बिंदी ला के बाहरों निकल लगती है जी, ते न्याणे जिहड़े गंदे मंदे जे होंदे ना लिबड़े, वो बहुत वधी पै जांदे पैरां नूं, सानूं नाल ही लैके चल, मतलब वह लत्तां नूं जफ्फा मार लैंदे आ। हाँ, ते कपड़े भी गंदे, वह बेचारी बचाउंदी कि मेरे कपड़े ना गंदे हो जाण जी, वह कहिंदे कि तूं साडी माँ है, तूं नहीं सुणेगी ते सुणेगा कौन। और इहो जी स्थिति दे विच जिहड़ा सफर हुंदा है जी, जिथे जाना हुंदा है, आ कई वारी ते पहले मां कह ही दिंदी की कल्याण खाना पा लैंदे जदों मैं घरों निकल लगदी, मतलब जदों जलवा करना हुंदा साक्सकीरी च जाके विआह शादी ते, बिल्कुल, उह तां घरे ही फिर कहिंदे बलशण हो गया, बिल्कुल। हुण कप्तान साहब बाहर ते किसे नूं जाके एकता दा संदेश दिंदे होण जी, वी शांति बनाई रखो, हांजी, आपसी च प्यार मुहब्बत रखो, ते अगला सवाल पुछ लै जी, जिहड़े दो रोंदे उत्थे छड आए जे फिरोजपुर वाले जी, उहनां दा की कीता जी। अच्छा, कप्तान साहब इह वी ते सोचदे होणगे ना ਵੀ ਆਹ ਨਵਜੋਤ ਸਿੰਘ ਸਿੱਧੂ ਨੂੰ ਚੰਗਾ ਠੋਕਿਆ ਸੀ, ਹੁਣ ਕਿਸੇ ਨੇ ਸਿਰ ਨਹੀਂ ਤਾਂ ਚੁੱਕਣਾ, ਐ ਮਾਂਜ ਕੇ ਰੱਖਤਾ ਕੌਣ, ਜੇ ਜੇ ਸਿੱਧੂ ਮੈਂ ਜੀ, ਜੇ ਹਾਈ ਕਮਾਂਡ ਦੀ ਸਰਪ੍ਰਸਤੀ ਵਾਲਾ ਬੰਦਾ ਠੋਕਤਾ ਜੀ, ਤੇ ਬਾਕੀ ਤੇ ਕੁਛ ਵੀ ਨਹੀਂ ਉਹਦੇ ਮੁਕਾਬਲੇ, ਤੇ ਕੈਪਟਨ ਸਾਹਿਬ ਲਈ ਰੋਜ਼ ਨਵਾਂ ਸਿਆਪਾ। ਤੁਸੀਂ ਨਾ ਬੜੀ ਵਾਰੀ ਉਦਾਹਰਣ ਦਿੰਦੇ ਹੁੰਦੇ ਜੇ ਵੀ ਕਪਤਾਨ ਸਾਹਿਬ ਨੇ ਕਾਂ ਮਾਰ ਕੇ ਦੇ ਖੇਤ 'ਚ ਟੰਗਤਾ ਜੀ, ਤੇ ਮੈਂ ਵੀ ਤੁਹਾਨੂੰ ਇੱਕ ਵਾਰੀ ਸੁਣਾਇਆ ਸੀ ਜੀ ਵੀ ਕਾਂ ਜਿਹੜਾ ਅੱਜ ਕੱਲ੍ਹ ਬਹੁਤ ਸਿਆਣਾ, ਅੱਛਾ, ਕਾਂ ਭਾਵੇਂ ਉਹੀ ਹੋਵੇ ਉਹਦੇ ਬੱਚੇ ਸਿਆਣੇ ਨੇ ਜੀ, ਐਸਾ ਹੀ ਮੌਕਾ ਆਇਆ ਸੀ ਵੀ ਕਾਂ ਨੇ ਆਪਣੇ ਪੁੱਤਰ ਨੂੰ ਸਮਝਾਇਆ ਸੀ ਕਿ ਬੱਚੇ ਇਹ ਬੰਦੇ ਦੀ ਔਲਾਦ ਜਿਹੜੀ ਬੜੀ ਖਤਰਨਾਕ ਆ, ਜਦੋਂ ਤੁਰੀ ਉਹਦੀ ਜ਼ਮੀਨ 'ਤੇ ਹੱਥ ਲਾਵੇ ਤਾਂ ਤੂੰ ਬਚੇਂ। ਅੱਛਾ, ਉਹ ਕਹਿੰਦਾ ਪਾਪਾ ਕਿਉਂ, ਕਹਿੰਦਾ ਜ਼ਮੀਨ ਤੋਂ ਵੱਟਾ ਚੁੱਕ ਲੈਂਦੇ ਨੇ ਓਕੇ ਅਤੇ ਆਪਣੀ ਇੱਜ਼ਤ ਖਤਰੇ 'ਚ ਹੈ, ਉਹ ਕਹਿੰਦਾ ਅੱਛਾ ਪਾਪਾ ਜੇ ਵੱਟਾ ਘਰੋਂ ਹੀ ਲੈ ਆਵੇ, ਕਹਿੰਦਾ ਪੁੱਤ ਤੂੰ ਨਹੀਂ ਮਰਦਾ ਹੁਣ। ਸੋ ਕਾਂ ਜ਼ਰੂਰ ਇਹਨਾਂ ਨੇ ਟੰਕੇ ਟੰਗਿਆ ਹੋਏਗਾ ਖੇਤਾਂ 'ਚ ਜੀ, ਪਰ ਬਾਕੀ ਜਿਹੜੇ ਉਹ ਕਹਿੰਦੇ ਕੋਈ ਡਰ ਨਹੀਂ ਤੂੰ ਵੋਟਾਂ ਕੱਢ ਤੇ ਸਹੀ। ਮੈਂ ਇਹ ਉਦਾਹਰਨ ਪਹਿਲਾਂ ਹੀ ਤਿਆਰ ਬੈਠੇ, ਮੈਂ ਇਹ ਉਦਾਹਰਨ ਕਪਤਾਨ ਸਾਹਿਬ ਦੀ ਬੈਂਸ ਦੇ ਮਾਮਲੇ 'ਚ ਦਿੱਤੀ ਸੀ ਜੀ, ਵੀ ਕਹਿੰਦੇ ਹੋਣੇ ਆ ਵੀ ਇੱਕ ਬੰਦਾ ਜਿਹੜਾ ਉਹ ਟੰਗ ਲਈਏ ਜੀ, ਤਾਂ ਕਿ ਨਾ ਪੰਜਾਬ ਦੇ ਲੋਕ ਅਤੇ ਨਾ ਬਾਕੀ ਵਿਦਰੋਹ ਕਰਨ। ਪਰ ਸਵਾਲ ਖੜਾ ਹੈ ਕਿ ਕੀ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਹੜੇ ਹਰ ਤਰ੍ਹਾਂ ਦੀ ਡਾਇਰੈਕਸ਼ਨ ਅਤੇ ਹੁਕਮ ਸੀ ਐੱਮ ਓ 'ਚੋਂ ਲੈਂਦੇ ਆ ਜੀ,
ਜਿਹੜੇ ਕੈਪਟਨ ਸਾਹਿਬ ਦੇ ਬਹੁਤ ਨਜ਼ਦੀਕੀਆਂ 'ਚ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਜੀ। ਅਤੇ ਜੇਕਰ ਉਹ ਸਹਿਮਤੀ ਲੈ ਕੇ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਕਿਸੇ ਦੇ ਸਿਰ ਰੱਖਣਾ ਚਾਹੁੰਦੇ ਸੀ ਜੀ, ਇਹਦਾ ਮਤਲਬ ਹੈ ਕਿ ਜਿਹੜੀ ਪਰਮਿੰਦਰ ਪਿੰਕੀ ਔਰ ਕੁਲਬੀਰ ਜੀਰੇ ਵਾਲੀ ਬਗਾਵਤ ਆ ਜੀ, ਉਹ ਸਿੱਧੀ ਕਪਤਾਨ ਸਾਹਿਬ ਦੇ ਖਿਲਾਫ਼ ਹੈ। ਦੇਖੋ ਪਹਿਲੀ ਗੱਲ ਤਾਂ ਹੈ ਕਿ ਇਹੋ ਜਿਹੀ ਜਿਹੜੀ ਬਗਾਵਤ ਹੈ ਜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਾਂ ਪੰਚਾਇਤੀ ਪੰਚਾਂ ਸਰਪੰਚਾਂ ਦੀ ਚੋਣ ਨੂੰ ਲੈ ਕੇ ਕੋਈ ਪਹਿਲੀ ਸ਼ਿਕਾਇਤ ਨਹੀਂ ਕਪਤਾਨ ਸਾਹਿਬ ਕੋਲ ਜੀ, ਪਰ ਕਪਤਾਨ ਸਾਹਿਬ ਨੇ ਕਿ ਮੈਂ ਨਾ ਮਾਨੂੰ। ਅੱਛਾ, ਇਹੋ ਹੀ ਦੋਸ਼ ਤੁਹਾਡੇ ਅੰਮ੍ਰਿਤਸਰ ਮਜੀਠੇ ਹਲਕੇ 'ਚ ਲੱਗੇ ਜੀ, ਸ਼ਰੇਆਮ ਸਰਪੰਚਾਂ ਨੇ ਪਿੰਡਾਂ ਦੀਆਂ ਸਟੇਜਾਂ ਤੋਂ ਕਿਹਾ, ਔਰ ਬਲਿਹਾਰ ਜਾਈਏ ਆਪਣੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਗੁਰਜੀਤ ਔਜਲਾ ਜੀ, ਇਹਨਾਂ ਦੀ ਚੋਣ ਦੌਰਾਨ ਤਾਂ ਮੈਂ ਆਪ ਦੇਖਿਆ ਪੰਚਾਂ ਸਰਪੰਚਾਂ ਨੂੰ ਸ਼ਰਿਆਂ ਬੋਲਦੇ ਹਾਂ। ਅੱਛਾ, ਕਿ ਸਾਡਾ ਫਲਾਨਾ ਜਿਹੜਾ ਜੇ ਕਾਂਗਰਸੀ ਉਹ ਫਲਾਣੇ ਅਕਾਲੀ ਦੀ ਹਮਾਇਤ ਕਰਦਾ ਪਿਆ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਕਿੱਧਰ ਗਏ, ਸਾਡੇ ਸਰਪੰਚ ਕਿੱਧਰ ਗਏ ਜੀ। ਲੇਕਿਨ ਕਪਤਾਨ ਸਾਹਿਬ ਨੇ ਇਸ ਬਾਰੇ ਕਦੇ ਕੋਈ ਨੰਨਾ ਨਹੀਂ ਧਰਿਆ ਜੀ, ਔਰ ਸ਼ਾਇਦ ਇਹੋ ਜਿਹੀਆਂ ਸ਼ਿਕਾਇਤਾਂ ਕਿਤੇ ਨਾ ਕਿਤੇ ਆਵਾਜ਼ਾਂ ਜਿਹੜੀਆਂ ਨੇ ਉਹ ਨਵਜੋਤ ਸਿੱਧੂ ਕੋਲ ਵੀ ਹੋਣਗੀਆਂ ਜੀ, ਜਿਹਦੇ ਕਰਕੇ ਨਵਜੋਤ ਸਿੱਧੂ ਉਦੋਂ ਬੋਲਿਆ ਸੀ ਉੱਥੇ ਆਪਣਾ ਬਠਿੰਡੇ ਜੀ। ਨਹੀਂ, ਨਵਜੋਤ ਸਿੰਘ ਸਿੱਧੂ ਦੇ ਘਰ ਦੇ ਵਿੱਚ ਉਹਨਾਂ ਲੋਕਾਂ ਦਾ ਤੰਤ ਹੈ ਜੀ ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਵੱਖ ਵੱਖ ਥਾਵਾਂ ਤੋਂ ਦੁਖੀ ਨੇ ਜੀ। ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਤੇ ਉਹਦੇ ਘਰ ਜਾ ਹੀ ਰਹੇ ਆ, ਜਿਹਨਾਂ ਨੂੰ ਚਾਹ ਵੀ ਮਿਲ ਰਹੀ ਹੈ ਤੇ ਮੁਸਕਾਨ ਵੀ ਮਿਲ ਰਹੀ ਹੈ ਬਿਲਕੁਲ। ਲੇਕਿਨ ਜਿਹੜੇ ਕਾਂਗਰਸ ਚੋਂ ਪਰੇਸ਼ਾਨ ਹੁੰਦੇ ਆ ਉਹਨਾਂ ਲਈ ਵੀ ਦੂਜੀ ਠਾਰ ਜਿਹੜਾ ਹੋਲੀ ਸਿਟੀ ਦਾ ਸਿੱਧੂ ਦਾ ਘਰ ਬਣਦਾ ਜੀ। ਤੀਜਾ ਸਵਾਲ ਇਹ ਆ ਕਿ ਜੇ ਮੰਨ ਲਓ ਤੁਸੀਂ ਕਹਿੰਦੇ ਨਾ ਕਿ ਬਗਾਵਤ ਇਹੋ ਜਿਹੀ ਚੱਲਦੀ ਰਹਿੰਦੀ ਹੈ ਜੀ, ਲੇਕਿਨ ਇਸ ਵਾਰੀ ਬਗਾਵਤ ਜਿਹੜੀ ਆ ਉਹ ਸਾਡੇ ਕੋਲ ਬਾਈਟਸ ਵੀ ਨੇ, ਉਹਨਾਂ ਨੇ ਆਪਣੇ ਫੇਸਬੁੱਕ ਪੇਜ 'ਤੇ ਵੀ ਆ ਕੇ ਕਿਹਾ, ਮਤਲਬ ਉਹ ਚੀਜ਼ਾਂ ਜਦੋਂ ਦੋ ਵਿਧਾਇਕ ਤਗੜੇ ਵਿਧਾਇਕ ਸਾਫ਼ ਕਹਿ ਰਹੇ ਆ ਵੀ ਇਹ ਕਿੱਥੋਂ ਦਾ ਕਾਂਗਰਸੀ ਆ, ਅਸੀਂ ਕਹਿੰਦੇ ਕਾਂਗਰਸੀ ਹਾਂ, ਇਹ ਸਾਬਤ ਕਰੇ ਕਿ ਇਹ ਕਾਂਗਰਸੀ ਹੈ ਜੀ। ਮੁਸ਼ਕਲ ਇਹ ਆ ਕਿ ਜਦੋਂ ਇੱਦਾਂ ਦਾ ਵਿਦਰੋਹ ਹੁੰਦਾ ਜਾਂ ਤੇ ਇੱਕ ਧਿਰ ਨੂੰ ਝੂਠਿਆਂ ਕਰੋਗੇ ਜਾਂ ਦੂਜੇ ਨੂੰ ਕਰੋਗੇ ਬਿਲਕੁਲ। ਜਦੋਂ ਰਾਣਾ ਗੁਰਮੀਤ ਸੋਢੀ ਨੂੰ 6 ਸਾਲ ਲਈ ਪਾਰਟੀ ਚੋਂ ਕੱਢਣ ਦੀ ਉਹ ਮੰਗ ਕਰਦੇ ਆ ਤੇ ਲੌਜਿਕ ਦੋ ਤਰਕ ਦੋ ਹੀ ਰਹਿਣੇ ਆ, ਜਾਂ ਤੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਕੈਪਟਨ ਸਾਹਿਬ ਦੋ ਧੋਤਾ ਸਾਬਤ ਕਰ ਦੇਣਗੇ ਤੇ ਜਾਂ ਦੂਜੇ ਦੋਵੇਂ ਜਿਹੜੇ ਆ ਉਹਨਾਂ ਦੀ ਈਨ ਮੰਨਣੀ ਪਊਗੀ, ਬੰਦਾ ਉਹ ਲਾਉਣਾ ਪਊਗਾ ਜਿਹੜਾ ਸੱਚਮੁੱਚ ਰਾਣਾ ਸੋਢੀ ਦਾ ਨਾ ਹੋ ਕੇ ਕਾਂਗਰਸੀ ਹੋਵੇ। ਤੀਜਾ ਸਵਾਲ ਕਿ ਕੀ ਜਦੋਂ ਦੋ ਵਿਧਾਇਕ ਇਕੱਠੇ ਬਗਾਵਤ ਦੇ ਮੂਡ 'ਚ ਨੇ ਜੀ, ਕਪਤਾਨ ਸਾਹਿਬ ਦੇ ਸਭ ਤੋਂ ਨੇੜਲੇ ਬੰਦੇ ਦੇ ਖਿਲਾਫ, ਤੇ ਕੀ ਇਹਨਾਂ ਦੋਵਾਂ ਨੂੰ ਵੀ ਟੰਗਿਆ ਜਾਊਗਾ ਥੋੜ੍ਹਾ ਜਿਹਾ ਇਸ਼ਾਰਾ ਦੇ ਕੇ? ਪਹਿਲੀ ਗੱਲ ਤਾਂ ਬੜੀ ਸਾਫ਼ ਹੈ ਜੀ ਕਿ ਜਿੱਥੋਂ ਤੱਕ ਇਹ ਸਵਾਲ ਆ ਨਾ ਕਿ ਇਹ ਦੋਨੇ ਜੀ ਵੀ ਇਹ ਦੋਨੇ ਬੋਲੇ, ਹੁਣ ਬੋਲੇ ਠੀਕ ਦੇ, ਲੇਕਿਨ ਤੁਸੀਂ ਇਹਨੂੰ ਇਹ ਵੀ ਵਿਚਾਰੋ ਨਾ ਜੀ ਕਿ ਪਹਿਲੀ ਵਾਰ ਆ ਕਿ ਵਿਧਾਇਕ ਕਹਿ ਰਹੇ ਨੇ ਕਿ ਇਹਨੂੰ 6 ਸਾਲ ਲਈ ਬਾਹਰ ਕੱਢੋ, ਬਿਲਕੁਲ ਕਹਿ ਰਹੇ ਆ, ਕਾਰਵਾਈ ਅਜੇ ਤੱਕ ਕਦੇ ਇਹੋ ਜਿਹੀ ਬਗਾਵਤ ਨਹੀਂ ਹੋਈ ਕਿ ਸਿੱਧਾ ਹੀ ਕੱਢ ਦਿਓ ਪਾਰਟੀ ਚੋਂ ਵਜ਼ੀਰ ਦੇ ਖਿਲਾਫ, ਕਪਤਾਨ ਸਾਹਿਬ ਦੇ ਇਸ ਪੀਰੀਅਡ 'ਚ ਟਨਿਓਰ 'ਚ ਬਿਲਕੁਲ ਪਹਿਲੀ ਵਾਰੀ ਕਿਸੇ ਵਜ਼ੀਰ ਦੇ ਖਿਲਾਫ ਦੋ MLA ਇਕੱਠੇ ਖਲੋਤੇ ਬਿਲਕੁਲ। ਔਰ ਇਹ ਗੱਲ ਫਿਰ ਆਪਾਂ ਕਰਦੇ ਹੁੰਦੇ ਹਾਂ ਕਿ ਗੱਲ ਇਹ ਨਹੀਂ ਵੀ ਖੇਤ 'ਚੋਂ ਸਿਆਹ ਲੰਘ ਗਿਆ, ਬਿਲਕੁਲ ਗੱਲ ਇਹ ਆ ਕਿ ਉਸ ਤੋਂ ਬਾਅਦ ਜਿਹੜਾ ਪਿਆ ਬਣਦਾ ਪਿਆ ਬਣ ਗਿਆ। ਸੋ ਜੇਕਰ ਮੰਨ ਲਓ ਵੀ ਇਹ ਦੋ ਵਿਧਾਇਕ ਪੂਰਾ ਵਿਰੋਧ ਕਰ ਜਾਂਦੇ ਆ ਔਰ ਨਿੱਠ ਕੇ ਆਪਣੇ ਨਾਲ ਵਰਕਰ ਲਾ ਕੇ ਤੁਰ ਪੈਂਦੇ ਆ ਜੀ, ਤੇ ਫਿਰ ਜਿਹੜੀ ਜ਼ਿਲ੍ਹੇ ਦੀ ਬਗਾਵਤ ਆ ਉਹਨੂੰ ਸਟੇਟ ਤੱਕ ਪਹੁੰਚਦਿਆਂ ਦੇਰ ਨਹੀਂ ਲੱਗਦੀ। ਇੱਕ ਸਵਾਲ ਹੋਰ, ਮਤਲਬ ਚੰਗਿਆੜੀ ਜਿਹੜੀ ਆ ਜੀ ਉਹਦਾ ਜੇ ਉਹਦੇ ਵਿਰਤੀ ਲਾਪਰਵਾਹੀ ਵਰਤੀ ਜਾਵੇ ਤੇ ਉਹ ਅੱਗ ਦਾ ਭਾਂਬੜ ਤੇ ਬਣਦੀ ਹੈ। ਮੈਂ ਕਿਹਾ ਜੰਗਲ ਦੇ ਜੰਗਲ ਰਾਖ ਹੋ ਜਾਂਦੇ ਆ ਬਿਲਕੁਲ। ਔਰ ਇੱਕ ਸਵਾਲ ਹੋਰ, ਤੁਹਾਨੂੰ ਯਾਦ ਹੈ ਕਿ 17 ਤਰੀਕ ਨੂੰ ਜਾਖੜ ਸਾਹਿਬ ਨੇ ਸਾਰੇ MLA ਤੇ ਪਾਰਟੀ ਅਹੁਦੇਦਾਰ ਚੰਡੀਗੜ੍ਹ ਬੁਲਾਏ ਸੀ ਬਿਲਕੁਲ, ਨਾਲ ਆਸ਼ਾ ਕੁਮਾਰੀ ਸੀ ਜੀ, ਔਰ ਅਗਲੇ ਦਿਨ ਦੀ ਅਖਬਾਰ ਦੇ ਵਿੱਚ ਉਹਦੇ ਨਾਲ ਸੰਬੰਧਿਤ ਖਬਰਾਂ ਘੱਟ ਛਪੀਆਂ ਜੀ। ਲੇਕਿਨ ਜਾਖੜ ਸਾਹਿਬ ਦੀ ਵੱਡੀ ਸਟੇਟਮੈਂਟ ਇਹ ਸੀ ਕਿ ਕਾਲੀਏ ਜਿਹੜੇ ਬੇਅਦਬੀ ਮਾਮਲਿਆਂ 'ਚ ਦੁੱਧ ਧੋਤਾ ਬਣੀ ਫਿਰਦੇ ਆ, ਕਲੀਨ ਚਿੱਟ ਲਈ ਫਿਰਦੇ ਆ, CBI ਜਾਂ ਬਾਕੀ ਇਹ ਦਖਲ ਅੰਦਾਜ਼ੀ ਕਰ ਰਹੇ ਆ, ਇਹਦਾ ਮਤਲਬ ਸੰਕੇਤ ਇਹ ਸੀ ਕਿ ਉਸ ਮੀਟਿੰਗ ਦਾ ਨਟਸ਼ਲ ਸਟਾਏ ਸੀ ਕਿ ਉੱਥੇ ਰੱਜ ਕੇ ਸਰਕਾਰ ਦੇ ਖਿਲਾਫ MLAs ਤੇ ਅਹੁਦੇਦਾਰਾਂ ਨੇ ਗੁਬਾਰ ਕੱਢਿਆ ਕਿ ਭਾਈ, ਔਰ ਇਸ ਕਰਕੇ ਉਸ ਮੀਟਿੰਗ ਦੇ ਵਿੱਚ ਕੌਣ ਕੀ ਬੋਲਿਆ ਉਹਨੂੰ ਨੱਪ ਲਿਆ ਗਿਆ, ਲੇਕਿਨ ਅਕਾਲੀਆਂ ਦੇ ਖਿਲਾਫ ਸਟੇਟਮੈਂਟ ਤਗੜੀ ਆ ਗਈ। ਲੇਕਿਨ ਇਸ ਸਟੇਟਮੈਂਟ ਨੂੰ ਜੇ ਇਸ ਦੋਨੇ ਸ਼ਖਸ ਜਿਹੜੇ ਨੇ ਜੀ 17 ਤੋਂ ਬਾਅਦ ਤਰੀਕ ਕੜੀ ਰਹਿ ਗਈ 18 ਜੀ, ਜੇ ਇਹਨਾਂ ਨੇ ਦੇਖਿਆ ਕਿ 18 ਨੂੰ ਸਾਡਾ ਤਾਂ ਕਦੇ ਜ਼ਿਕਰ ਨਹੀਂ ਹੋਇਆ ਜੀ, ਅਤੇ ਇਹ ਫਿਰ 19 ਨੂੰ ਤਾਂ ਬੋਲ ਪਏ ਆ ਨਾ, ਬਿਲਕੁਲ ਬੋਲ ਪਏ, ਇਹਦਾ ਮਤਲਬ ਇਹਨਾਂ ਨੇ ਉਹ ਚੀਜ਼ ਜਨਤਕ ਕਰ ਦਿੱਤੀ ਆ ਜੀ, ਜਿਸ ਚੀਜ਼ ਨੂੰ ਕਪਤਾਨ ਸਾਹਿਬ ਜਾਂ ਕੋਈ ਵੀ ਸਰਕਾਰ ਜਿਹੜੀ ਆ ਉਹ ਰੋਕਦੀ ਆ ਕਿ ਸਾਡੇ ਬੰਦੇ ਸਾਡੇ ਖਿਲਾਫ਼
ਜਨਤਕ ਨਾ ਹੋ ਜਾਣ। ਨਹੀਂ, ਸਰਕਾਰ ਦਾ ਤਾਂ ਹਮੇਸ਼ਾ ਯਤਨ ਹੁੰਦਾ ਕਿ ਪੂਰਾ ਤੰਤਰ ਲਾ ਕੇ ਬਿਲਕੁਲ ਆਪਣੇ, ਪਹਿਲੀ ਗੱਲ ਤੇ ਐਮਐਲਏ ਜਿਹੜੇ ਆ ਉਹਨਾਂ ਨੂੰ ਪਿਆਰ ਮੁਹੱਬਤ ਨਾਲ ਸਮਝਾ ਕੇ ਰੱਖੋ ਬਿਲਕੁਲ, ਸਰਕਾਰ ਦੀ ਇੱਜ਼ਤ ਦਾ ਸਵਾਲ ਹੈ, ਬੋਲਣਾ ਨਹੀਂ ਗਾ, ਅੰਦਰ ਆ ਕੇ ਦੱਸ ਲਓ। ਹੁਣ ਦੇਖੋ ਜਦੋਂ ਅੰਦਰ ਆ ਕੇ ਵੀ ਗੱਲ ਨਾ ਸੁਣੀ ਗਈ ਹੋਊ, ਹਾਂ ਤੁਹਾਡੀ ਗੱਲ ਠੀਕ ਹੈ ਬਿਲਕੁਲ, ਜੇ 17 ਨੂੰ ਨਹੀਂ ਸੁਣੀ ਗਈ ਤੇ ਇੱਕ ਦਿਨ ਰੋਕ ਕੇ ਅਗਲਿਆ ਪਟਾਕਾ ਪਾ, 18 ਦੀਆਂ ਅਖਬਾਰਾਂ ਦੇਖ ਲਈਆਂ ਨਾ ਜੀ, ਵੀ ਜੋ ਸਾਡੀ ਗੱਲ ਹੀ ਨਹੀਂ ਕੀਤੀ ਗਈ ਬਿਲਕੁਲ, ਵੀ ਇਹ ਤੇ ਰਾਗ ਹੀ ਦੂਸਰਾ ਲੱਗਾ ਆ, ਇਹ ਤੇ ਰਾਗ ਹੀ ਕੈਪਟਨ ਬਚਾਓ ਰਾਗ ਆ ਜੀ, ਵੀ ਸਾਡੀ ਤੇ ਕੋਈ ਗੱਲ ਨਹੀਂ ਕੀਤੀ ਬਿਲਕੁਲ, ਉਹਨਾਂ ਕਿਹਾ ਫਿਰ ਆ ਲਓ ਸਾਡਾ ਵੀ ਸੁਣ ਲਓ ਹੁਣ। ਅੱਛਾ, ਇਹ ਇੱਕ ਜਿਹੜਾ ਸਵਾਲ ਆਮ ਤੌਰ 'ਤੇ ਉੱਠਦਾ ਕਿ ਕੀ ਜਦੋਂ ਇਸ ਤਰ੍ਹਾਂ ਦੇ ਬਹੁ ਗਿਣਤੀ 'ਚ ਸਰਕਾਰ ਹੋਵੇ ਜੀ, ਕਿ ਵਿਧਾਇਕਾਂ ਦੀ ਗਿਣਤੀ ਲੋੜੀਂਦੇ ਜਿਹੜੇ ਅੰਕੜੇ ਉਹਦੇ ਨਾਲੋਂ ਲਗਭਗ ਡੇਢ ਗੁਣਾ ਵਾਂਗ ਚਲੇਗੀ ਜੀ, 12-15 ਵਿਧਾਇਕ ਵੱਧ ਨੇ ਇਹਨਾਂ ਕੋਲ ਜੀ ਜੀ, ਅਤੇ ਅੱਜ ਸਥਿਤੀ ਹੈ ਕਿ ਉਹਨਾਂ 'ਚੋਂ ਬਹੁਤੇ ਸੰਤੁਸ਼ਟ ਨਹੀਂ ਜੀ, ਉਹਨਾਂ ਨੂੰ ਸੰਤੁਸ਼ਟ ਕਿਵੇਂ ਕੀਤਾ ਜਾ ਸਕਦਾ, ਕਿਉਂਕਿ ਅਹੁਦੇਦਾਰੀਆਂ ਦੇਣ ਲੱਗਿਆਂ ਵੀ ਅੱਜ ਕੱਲ੍ਹ ਸਿਆਪਾ ਮੀਡੀਆ ਪਾ ਦਿੰਦਾ, ਤੁਸੀਂ ਕਹੋ ਕਿ ਫਲਾਣੇ ਐਮਐਲਏ ਨੂੰ ਇੱਥੇ ਆਪਾਂ ਜਿਹੜਾ ਅਬਲਾਈਜ਼ ਕਰ ਦਈਏ ਜੀ, ਅਤੇ ਰੌਲਾ ਪੈਂਦਾ ਫਿਰ ਕੋਰਟਾਂ 'ਚ ਜਾਣ ਲਈ ਵੀ ਕਾਲੇ ਹੁੰਦੇ ਲੋਕ, ਕਪਤਾਨ ਸਾਹਿਬ ਕਰਨ ਅਤੇ ਕਰਨ ਕੀ? ਦੇਖੋ ਬੜਾ ਸਾਫ ਹੈ ਕਿ ਹਾਲਤ ਇਹਨਾਂ ਜਿਹੜੇ ਬਾਗੀ ਨੇ ਇਹਨਾਂ ਦੀ ਵੀ ਇਹੋ ਹੀ ਆ ਵੀ ਇਹ ਜਾਣ ਅਤੇ ਜਾਣ ਕਿੱਧਰ ਜੀ, ਜੇ ਇਹ ਅਕਾਲੀ ਦਲ 'ਚ ਜਾਂਦੇ ਨੇ ਅਤੇ ਇਹਨਾਂ 'ਤੇ ਦੋਸ਼ ਲੱਗਦੇ ਨੇ ਵੀ ਇਹ ਉਹਨਾਂ ਵਾਸਤੇ ਸੀ ਜੀ, ਜੇ ਆਮ ਆਦਮੀ ਪਾਰਟੀ ਜਾਂਦੇ ਨੇ ਅਤੇ ਫਿਰ ਉਹ ਅਲਕਾ ਲਾਂਬਾ ਵਾਲਾ ਸਾਹਿਬ ਅਗਲਾ ਕੱਢ ਕੇ ਬਾਹਰ ਮਾਰ ਰਿਹਾ। ਦੇਖੋ ਅਕਾਲੀ ਦਲ ਤੇ ਆਮ ਆਦਮੀ ਵੱਲ ਤੇ ਜਾਣ ਦਾ ਸਵਾਲ ਨਹੀਂ, ਕਿਉਂਕਿ ਸਵਾਲ ਨਹੀਂ ਜਿਹੜੀ ਸੱਤਾ 'ਚ ਤੇਰਾ ਬਿਲਕੁਲ ਉਹਨਾਂ ਉਹਦੇ ਵਿਧਾਇਕਾਂ ਨੇ ਕਿਤੇ ਨਹੀਂ ਜਾਣਾ ਹੁੰਦਾ ਜੀ। ਮੇਰਾ ਸਵਾਲ ਇਹ ਆ ਕਿ ਕਪਤਾਨ ਸਾਹਿਬ ਜੇਕਰ ਮੰਨ ਲਓ ਜੀ ਵੀ ਸੱਤਾ ਦੀ ਇਹ ਜਿਹੜੀ ਵੰਡਣੀ ਹੁੰਦੀ ਹੈ, ਕੀ ਕਹਿੰਦੇ ਹੁੰਦੇ ਇਹਨੂੰ, ਸੀਰਨੀ, ਬਿਲ ਵਾਹ, ਸੱਤਾ ਦੀ ਸੀਰਨੀ ਵੰਡਣ ਦੀ ਬਜਾਏ ਜੇ ਪੰਜਾਬੀਆਂ ਲਈ ਖਲੋ ਜਾਂਦੇ ਵੀ ਇਹ ਉਮਰ ਦਾ 75-78 ਸਾਲ ਹੈ ਤੇ ਆਪਾਂ ਆਪਣਾ ਇਹ ਜ਼ਿੰਦਗੀ ਜਿਹੜੀ ਹੈ ਮਗਰਲੇ 10-20 ਸਾਲ ਆਪਾਂ ਨਵਜੋਤ ਸਿੱਧੂ ਨੂੰ ਇਸ ਸ਼ਹਿਰ ਕੇ ਤੇ ਦੱਬ ਕੇ ਵਾਇਆ ਜੀ, ਉਹਦੀ ਸਰਦਾਰੀ ਨੂੰ ਤੇ ਕੋਈ ਚੁਣੌਤੀ ਨਹੀਂ ਅਜੇ। ਨਹੀਂ, ਮੇਰਾ ਕਹਿਣ ਦਾ ਮਤਲਬ ਦੇਖੋ ਅਸੀਂ ਇਸ ਗੱਲ ਨੂੰ ਨਿਰੰਤਰ ਵਾਚ ਰਹੇ ਹਾਂ ਜੀ ਕਿ ਨਵਜੋਤ ਸਿੱਧੂ ਨੂੰ ਕੌਣ ਲੋਕ ਮਿਲਣ ਆ ਰਹੇ ਨੇ ਬਿਲਕੁਲ, ਤੇ ਫਿਰ ਆਖਿਰਕਾਰ ਪ੍ਰਗਟ ਸਿੰਘ ਤੁਸੀਂ ਗਿਣੋਗੇ ਕਿਸੇ ਖਾਤੇ 'ਚ ਪਾਓਗੇ? ਮੈਂ ਕਿਹਾ ਇਕੱਲਾ ਪ੍ਰਗਟ ਕਿਉਂ, ਹਾਂ ਕਈ ਜਿਹੜੇ ਚੁੱਪ ਚ ਪੀਤੇ ਮਿਲ ਜਾਂਦੇ, 15-16 ਗਿਣਦੇ ਨੇ ਮੈਨੂੰ ਯਾਦ ਆ। ਨਹੀਂ ਮੈਂ ਆਪਾਂ ਨਾਂ ਨਹੀਂ ਲਈਏ ਜੀ, ਕਿਉਂਕਿ ਅੱਜ ਕੱਲ ਲੋਕ ਵੀ ਡਰਦੇ ਆ ਬਿਲਕੁਲ, ਐਮਐਲਏ ਹੁਣ ਸਾਨੂੰ ਤੇ ਬਹੁਤਾ ਜ਼ਿਆਦਾ ਇਸ ਤਰ੍ਹਾਂ ਦਾ ਭਰਮ ਨਹੀਂ, ਲੇਕਿਨ ਤੁਸੀਂ 15-16 ਗਿਣੇ ਹੋਏ ਨੇ ਮੈਨੂੰ ਇਸ ਗੱਲ ਦਾ, ਜਿਹੜੇ ਮੂੰਹ ਹਨੇਰੇ ਆਉਂਦੇ ਆ ਬਿਲਕੁਲ ਤੇ ਜਿਹੜੇ ਘੁਸਮੁਸੇ ਆਉਂਦੇ ਆ ਬਿਲਕੁਲ, ਉਹਨਾਂ ਦੀ ਗਿਣਤੀ ਕੀਤੀ ਨਹੀਂ ਜਾ ਸਕਦੀ, ਉਹ ਬਹੁਤ ਨੇ ਬਹੁਤ ਨੇ, ਲੇਕਿਨ ਜੇ ਕਪਤਾਨ ਸਾਹਿਬ ਪੂਰੇ ਮਨ ਨਾਲ ਪੰਜਾਬ ਦੇ ਹਿੱਤ 'ਚ ਖਲੋਤੇ ਹੁੰਦੇ, ਜੇ ਲੋਕਾਂ ਦੇ ਚਹੇਤੇ ਬਣੇ ਹੁੰਦੇ ਬਿਲਕੁਲ, ਫਿਰ ਕੋਈ ਕਿੰਨਾ ਰੌਲਾ ਪਾਉਂਦਾ, ਲੋਕਾਂ ਕਹਿਣਾ ਕੰਨ ਨਹੀਂ ਸੀ ਧਰਨਾ। ਅਜੇ 2.5 ਸਾਲ ਤੱਕ ਕਪਤਾਨ ਸਾਹਿਬ ਨਾ ਘਰ ਦੇ ਬਣੇ ਆ, ਹਾਂ, ਤੇ ਨਾ ਬਾਹਰ ਦੇ ਬਣੇ ਆ, ਕਿਸੇ ਦੇ ਨਹੀਂ ਬਣੇ, ਕਿਸੇ ਦੇ ਨਹੀਂ ਬਣੇ ਜੀ। ਅਜੇ ਤੱਕ ਤੇ ਉਹਨਾਂ ਨੂੰ ਸਿਰਫ ਉਹ ਹੀ ਦੀਦਾ ਕਿ ਆਹ ਮੇਰਾ ਜੀ ਤੇ ਆ ਵੀ ਮੇਰਾ। ਅੱਛਾ, ਐਰਕਾਂ ਦੀ ਉਹਨਾਂ ਦੀ ਜਿਹੜੀ ਇਹ ਸਮਾਂ ਸੀਗਾ ਇਹ ਰਾਜਿਆਂ ਵਰਗਾ ਹੀ ਰਿਹਾ, ਹਾਂ, ਉਹਨਾਂ ਨੇ ਇਸ ਵਾਰੀ ਲੋਕਤੰਤਰ ਨੂੰ ਬਹੁਤਾ ਧਿਆਨ 'ਚ ਰੱਖਿਆ? ਨਹੀਂ, ਉਹਨਾਂ ਨੇ ਐਤਕੀ ਜ਼ਿਆਦਾ ਜਿਹੜਾ ਸੀ ਨਾ ਸਮਾਂ ਇਸ ਤਰ੍ਹਾਂ ਹੀ ਬਤਾਵ ਤੂ ਲਿਆ ਵੀ ਕੋਈ ਡਰ ਨਹੀਂ, ਹੋ ਜਾਣਾ, ਵਾਹਿਗੁਰੂ ਬੋਲੋ, ਕੋਈ ਡਰ ਨਹੀਂ, ਲੰਘ ਜਾਣਾ ਜੀ, ਬਸ ਸਭ ਅੱਛਾ ਹੈ। ਅਸਲ 'ਚ ਉਹਨਾਂ ਨੇ ਦੇਖ ਲਿਆ ਕਿ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਬੈਠੀ ਆ ਜੀ, ਉਹ ਵੀ ਤਾਂ ਫਿਰ ਕਰੀ ਜਾਂਦੀ ਨਾ, ਆਪਣੀ ਪਿੱਠਾ 'ਤੇ ਥਾਪੜਦੀ ਪਈ ਹੈ, ਅਤੇ ਹੁਣ ਕਪਤਾਨ ਸਾਹਿਬ ਵੀ ਆਪਣੀ ਪਿੱਠਾ 'ਤੇ ਥਾਪੜਨ ਲੱਗ ਪਏ ਨੇ, 4 ਦਿਨ ਲਗਾਤਾਰ ਹੋ ਗਏ ਆ ਅਖਬਾਰਾਂ ਨੂੰ ਇਸ਼ਤਿਹਾਰ ਜਾਂਦੇ ਆ, 1,00,000 ਭਰਤੀ ਕਰਤੀ, 1,00,000 ਬੇਰੁਜ਼ਗਾਰ ਢੱਕ ਦਿੱਤੇ, 1,00,000 ਕਰ ਦਿੱਤੇ, ਔਰ ਰੋਣ ਵਾਲਿਆਂ ਦੀ ਗਿਣਤੀ ਜਿਹੜੀ ਉਹ ਫਿਰ ਉਤੋਂ ਵੱਧ ਆ। ਇੱਕ ਸੀਰੀਅਸ ਸਵਾਲ ਕਰਨ ਲੱਗਿਆ ਜੀ, ਸੀਰੀਅਸ ਆ ਜੀ, ਮੈਨੂੰ ਲੱਗਦਾ ਕਿ ਕਪਤਾਨ ਸਾਹਿਬ ਨੇ ਬੁੱਝ ਲਿਆ ਜੀ ਕਿ ਪੰਜਾਬੀ ਬਹੁਤੇ ਇਤਿਹਾਸ ਨਾਲ ਨਹੀਂ ਜੁੜਦੇ। ਅੱਛਾ, ਇਤਿਹਾਸ ਨਹੀਂ ਪੜ੍ਹਦੇ? ਨਹੀਂ, ਜੁੜਦੇ ਵੀ ਨਹੀਂ, ਪੜ੍ਹਦੇ ਵੀ ਨਹੀਂ। ਅੱਛਾ, ਅੱਜ ਕੱਲ੍ਹ ਬਣਾਉਂਦੇ ਵੀ ਨਹੀਂ ਜੀ, ਮਤਲਬ ਉਹਨਾਂ ਨੂੰ ਲੱਗਦਾ ਹੈ ਕਿ ਐਵੇਂ ਸਮਾਂ ਵਿਹਾਉਣ ਵਾਲੀ ਗੱਲ ਆ, ਚੰਗੇ ਕੰਮ ਕਰਕੇ ਜੀ ਸਾਰਾ ਦਿਨ ਟੰਗੇ ਰਹੋ, ਪੰਜਾਬ ਪੰਜਾਬ ਸੋਚੀ ਜਾਓ, ਮੋਹ ਮਿੱਟੀ ਦਾ ਜ਼ਿੰਮੇਵਾਰੀ ਹੈ ਜੀ, ਕਿਉਂਕਿ ਪੰਜਾਬੀਆਂ ਨੇ ਤਾਂ ਭੁੱਲ ਹੀ ਜਾਣਾ ਹੁੰਦਾ। ਅੱਛਾ, ਵੀ ਜਿਹੜਾ ਬੀਤ ਗਿਆ ਉਹਦੇ ਬਾਰੇ ਤਾਂ ਗੱਲ ਹੀ ਨਹੀਂ ਕਰਨੀ। ਠੀਕ ਹੈ, ਸੋ ਮੈਨੂੰ ਲੱਗਿਆ ਵੀ ਉਹਨਾਂ ਨੇ ਸੋਚਿਆ ਕਿ ਯਾਰ ਰਾਜੇ ਰਹੇ ਆ, ਪਿਤਾ ਪੁਰਖੀ ਰਾਜ ਰਹੇ ਨੇ ਜੀ, ਤੇ ਕਦ ਤੋਂ ਪਰੇਸ਼ਾਨੀ ਲੈਣੀ, ਆਨੰਦ ਲਓ। ਔਰ ਇਹਦੇ 'ਚ ਕਸੂਰ ਕੈਪਟਨ ਸਾਹਿਬ ਦਾ ਨਹੀਂ, ਜੇ ਉਹਨਾਂ ਇੰਝ ਸੋਚਿਆ ਤਾਂ ਕਸੂਰ ਮੇਰਾ ਤੇ ਤੁਹਾਡਾ, ਕਿਉਂਕਿ ਅਸੀਂ ਆਪਣੇ ਇਤਿਹਾਸ ਤੋਂ ਨਾ ਸਬਕ ਲੈਂਦੇ ਹਾਂ, ਨਾ ਹੁਣ ਅਸੀਂ ਇਤਿਹਾਸ ਫਰੋਲਦੇ ਹਾਂ, ਅਤੇ ਨਾ ਅਸੀਂ ਸਿੱਧ ਤਾਂ ਕਿ ਅਸੀਂ ਇਹ ਬੁਰਾਈਆਂ ਦੇ ਖਿਲਾਫ ਜਹਾਦ ਵਿੱਢਣਾ ਹੈ, ਖੜੇ ਹੋਣਾ ਹੈ, ਇਤਿਹਾਸ ਬਣਾਉਣਾ। ਵੈਸੇ ਇਹ ਤੇ ਜਿਹੜਾ ਸਰਕਾਰਾਂ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨਾ ਜੀ,
ਉਹਨਾਂ ਪ੍ਰਤੀ ਇੱਕ ਨਾਪਿਆ ਤੋਲਿਆ ਜਿਹੜਾ ਹੈਗਾ ਕਸਵੱਟੀ ਹੈ, ਪਰਸੈਪਸ਼ਨ ਹੈ, ਪਰਸੈਪਸ਼ਨ ਹੈ ਕਿ 4.5 ਸਾਲ ਉਹ ਕੁਛ ਨਹੀਂ ਕਰਦੀਆਂ ਜੀ। ਅਤੇ ਜਦੋਂ ਲੱਗਦਾ ਕਿ ਨਵੀਆਂ ਚੋਣਾਂ ਹੋਣ ਵਾਲੀਆਂ ਨੇ ਜੀ, 6 ਮਹੀਨੇ ਪਹਿਲਾਂ ਉਹ ਜਿਉਂ ਆਟਾ ਦਾਲ ਤੋਂ ਸ਼ੁਰੂ ਹੁੰਦੀਆਂ, ਲੂਣ ਤੇਲ ਸਭ ਕੁਝ ਮੁਫਤ ਵੰਡਣਾ ਸ਼ੁਰੂ ਕਰ ਦਿੰਦੇ ਆ, ਗਲੀਆਂ ਨਾਲੀਆਂ ਭੱਜੇ ਹੀ ਫਿਰਦੇ ਆ, ਪਤਾ ਨਹੀਂ ਜਿਹੜੀ ਗਲੀ 'ਚ ਕਦੀ ਕੋਈ ਵੜਿਆ ਨਹੀਂ ਦਾ ਉਸ ਗਲੀ 'ਚ ਵੀ ਲੁੱਕ ਪੈ ਜਾਂਦੀ ਹੈ। ਉਹ ਕਹਿੰਦੇ ਲੋਕ 4.5 ਸਾਲ ਨੂੰ ਭੁੱਲ ਜਾਂਦੇ 6 ਮਹੀਨਿਆਂ 'ਚ ਜੀ। ਲੇਕਿਨ ਜਦੋਂ 2017 ਦੇ ਵਿੱਚ ਜੋ ਭਾਣਾ ਵਰਤਦਾ ਉਹਨੂੰ ਦੇਖ ਕੇ ਕਪਤਾਨ ਸਾਹਿਬ ਨੂੰ ਸਬਕ ਜ਼ਰੂਰ ਲੈਣਾ ਚਾਹੀਦਾ ਵੀ ਲੋਕ 2015 ਤੋਂ ਲੈ ਕੇ 2017 ਤੱਕ ਭੁੱਲੇ ਕੱਖ ਨਹੀਂ। ਨਹੀਂ, ਇਹ ਤੁਸੀਂ ਬਹੁਤ ਪਿਆਰੀ ਗੱਲ ਛੇੜ ਲਈ। ਮੈਨੂੰ ਇੰਝ ਲੱਗਦਾ ਸਰਦਾਰ ਸਾਹਿਬ ਕਿ ਇਹ 2-3-4 ਵਾਰੀਆਂ ਪਿਛਲੀਆਂ 20 ਸਾਲਾਂ 'ਚ ਸਰਕਾਰਾਂ ਨੂੰ ਗਲਤੀ ਲੱਗ ਗਈ ਜੀ। ਤੁਹਾਨੂੰ ਪਤਾ ਭੱਠਲ ਵੀ ਇੱਕ ਵਾਰੀ ਮੁੱਖ ਮੰਤਰੀ ਬਣ ਗਈ ਸੀ ਹਰਚਰਨ ਸਿੰਘ ਬਰਾੜ ਤੋਂ ਬਾਅਦ। ਬਿਲਕੁਲ ਬਿਲਕੁਲ, ਮੀਂਹ ਭਰਾ ਦਿੰਦੇ ਆ ਕਿ ਆਖਰੀ 4-6 ਮਹੀਨੇ ਲਾ ਦਿਓ ਇਲੈਕਸ਼ਨ ਅਨਾਊਂਸ ਹੋਣ ਤੋਂ ਪਹਿਲਾਂ। ਬਿਲਕੁਲ, ਲੇਕਿਨ ਹੁਣ ਟ੍ਰੈਂਡ ਬਦਲ ਗਿਆ। ਦੇਖੋ ਜਿਹੜੇ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਨੇ ਤਰੱਕੀ ਕੀਤੀ ਆ ਜੀ, ਉਹ 20-30 ਸਾਲ ਦੀ ਪਲੈਨਿੰਗ ਕਰਦੇ ਆ, ਐਡਵਾਂਸ ਪਲੈਨਿੰਗ ਕਰਦੇ। ਸਾਡੀ 5 ਸਾਲਾਂ ਵੀ ਜਾਂਦੀ ਰਹੀ, ਹਾਂ ਸਾਡੀ ਤਾਂ ਪਲੈਨਿੰਗ ਹੀ ਕੋਈ ਨਹੀਂ। ਨਹੀਂ, ਸਾਡੇ ਤਾਂ ਪਹਿਲੀ ਗੱਲ ਇਹ ਹੁੰਦੀ ਆ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਨੇ ਜੋ ਪਲਾਨ ਕੀਤਾ ਜੀ, ਉਹ ਜਾ ਕੇ ਇੰਪਲੀਮੈਂਟ ਹੋਣਾ ਸ਼ੁਰੂ ਹੋਇਆ ਮੋਦੀ ਸਰਕਾਰ ਦੇ ਟਾਈਮ 'ਤੇ। ਬਿਲਕੁਲ, ਅਤੇ ਅਗਲਿਆਂ ਨੇ ਆਪਣੀ ਹਿੱਕ ਥਾਪੜੀ ਵੀ ਅਸੀਂ ਕਰ ਦਿਖਾਇਆ। ਲੈ, ਅਗਲਿਆਂ ਕਿਹਾ ਪਾਲਿਸੀ ਸਾਡੀਆਂ, ਨੀਤੀਆਂ ਸਾਡੀਆਂ, ਮਾੜੇ ਮਾੜੇ ਨਾਮ ਬਦਲੇ। ਬਿਲਕੁਲ, ਨਾਮ ਨਹੀਂ ਬਦਲੇ ਜੀ, ਪੁਰਾਣੇ ਦਾ ਨੀਂਹ ਪੱਥਰ ਰਾਤ ਨੂੰ PWD ਦੇ ਮਹਿਕਮੇ ਦੇ ਕੋਲ ਹੁੰਦਾ, ਉਹ ਦਾਬੀ ਲੈਂਦੇ ਆ ਵੀ ਕਿਹ ਰੱਖਿਆ ਸੀ। ਬਿਲਕੁਲ, ਉਹ ਨਵੇਂ ਦਾ ਕਰ ਦਿੰਦੇ ਆ ਕਿ ਨਵੇਂ ਦਾ ਨਾਂ ਬਦਲ ਦਿੰਦੇ ਆ ਜੀ। ਪਹਿਲਾਂ ਸਿਹਤ ਹੁੰਦਾ ਸੀ, ਸਿਹਤ ਵਿਭਾਗ ਹੁੰਦੀ, ਚੰਗੀ ਸਿਹਤ ਹੁੰਦੀ ਸੀ ਜੀ, ਹੁਣ ਆਯੁਸ਼ਮਾਨ ਭਾਵ ਹੋ ਗਿਆ ਜੀ। ਉਹ ਆਪਣੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਦਾ ਨਾਂ ਹੀ ਬਦਲ ਦਿੰਦੇ ਨੇ। ਲੇਕਿਨ ਸਰਦਾਰ ਸਾਹਿਬ, ਮੈਂ ਇਹ ਸਵਾਲ ਕਰਦਾ ਕਿ ਕੈਪਟਨ ਅਮਰਿੰਦਰ ਸਿੰਘ ਪੜ੍ਹੇ ਲਿਖੇ ਵੀ ਨੇ, ਫੌਜੀ ਵੀ ਰਹੇ, 3 ਸਾਲ ਕੈਪਟਨ ਰਹੇ ਆ ਕਿ ਨਹੀਂ? ਤੁਸੀਂ ਇਹਨਾਂ 2-3 ਚੀਜ਼ਾਂ ਇਕੱਠੀਆਂ ਮਿਕਸ ਕਰਦੇ ਜੇ, ਮੈਂ ਤੁਹਾਡੇ 'ਤੇ ਇਤਰਾਜ਼ ਕਰਦਾ। ਤੁਸੀਂ ਇਕੱਲੇ ਇਕੱਲੇ ਕਰ ਲਓ। ਨੰਬਰ 1, ਤੁਸੀਂ ਮੁੱਖ ਮੰਤਰੀ ਕਹਿੰਦੇ ਹੋ। ਹਾਂਜੀ, ਨਹੀਂ ਕਹਿਣਾ, ਸੁਣ ਲਓ ਨਾ, ਮੈਂ ਕਹਿਣ ਦੀ ਨਾ ਕਹਿਣ ਦੀ ਨਹੀਂ। ਅੱਛਾ, ਪਹਿਲੀ ਗੱਲ, ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਕਹਿੰਦੇ ਹੋ। ਬਿਲਕੁਲ, ਮੁੱਖ ਮੰਤਰੀ ਜਿਹੜਾ ਪ੍ਰਬੰਧਕ ਤਾਂ ਹੈ, ਹੈ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ ਵੀ ਹੈ। ਨੰਬਰ 1, ਫਿਰ ਉਹਦੇ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਪਤਾਨ ਜੀ। ਬਿਲਕੁਲ, ਜਰਨੈਲ, ਜਰਨੈਲ ਸਿਰਫ, ਜੈ ਸਰ ਜੀ, ਥੱਲੇ ਜੈ ਸਰ ਜੈ ਦਾ ਦੋ ਸਰ ਵਾਲਾ ਕੋਈ ਕੰਮ ਨਹੀਂ ਹੁੰਦਾ। ਫਿਰ ਤੁਸੀਂ ਕਹਿੰਦੇ ਪੜ੍ਹੇ ਲਿਖੇ, ਜਿਹੜਾ ਪੜ੍ਹਿਆ ਲਿਖਿਆ ਆ ਜੀ ਉਹ ਸਮੇਂ ਨੂੰ ਵਿਚਾਰਦਾ ਨਹੀਂ, ਵਿਚਾਰਦਾ ਵਿਚਾਰਦਾ ਨਾ। ਗੁਰਬਾਣੀ ਕਹਿੰਦੀ ਵਕਤ ਵਿਚਾਰੇ ਸੋ ਬੰਦਾ ਹੋਏ ਜੀ। ਜਿਹੜਾ ਵਕਤ ਨਹੀਂ ਵਿਚਾਰਦਾ ਉਹਦਾ ਪੜ੍ਹਿਆ ਲਿਖਿਆ ਵੀ ਕਿਹੜੇ ਖਾਤੇ 'ਚ ਨਹੀਂ? ਅਤੇ ਜੇ ਉਹ ਇਕੱਲੇ ਕਿਰਪਾਨ ਨੇ ਜੀ, ਅਤੇ ਫਿਰ ਉਹਨਾਂ, ਜੇ ਉਹ ਰਾਜੇ ਨੇ ਇਕੱਲੇ, ਤਾਂ ਫਿਰ ਉਹਨਾਂ ਤੁਹਾਡੀ ਗਰੀਬ ਜਨਤਾ ਕੋਲ ਲੈਣਾ ਵੀ ਕੀ ਹੈ? ਬਿਲਕੁਲ ਠੀਕ ਹੈ। ਫਿਰ ਤਾਂ ਉਹ ਹੀ ਆ ਕਿ ਜਦੋਂ ਰਾਣਾ ਗੁਰਮੀਤ ਸੋਢੀ ਜਿਹੜਾ ਉਹਨੂੰ ਕਿਹਾਣਾ ਕਿ ਸਾਡੀ ਰਾਜਿਆਂ ਨਾਲ ਸਿੱਧੀ ਸੰਬੰਧ ਹੈ ਜੀ, ਉਹ ਕਹਿੰਦੇ ਆ ਲੈ ਫੜ, ਤੂੰ ਤਾਂ 6 ਸਾਲ ਤੇਰਾ ਤਾਂ ਐਪਲੀਕੇਸ਼ਨ ਤੋਰੀਏ ਖਾਤੇ 'ਚ ਪਾ ਕੇ। ਕੁਲਬੀਰ ਸਿੰਘ ਜੀਰਾ ਕਹਿੰਦਾ ਜੀ ਕਿ ਉਹ ਕੈਂਡੀਡੇਟ ਜੀ ਜਿਹਨੂੰ ਸਦਾ ਰਾਣਾ ਗੁਰਮੀਤ ਸੋਢੀ ਕਹਿੰਦੇ ਸੀ, ਅਤੇ ਸੁਖਬੀਰ ਬਾਦਲ ਦਾ ਪਰਸਨਲ ਬੰਦਾ ਹੈ। ਬਿਲਕੁਲ, ਅੱਜ ਕੱਲ੍ਹ ਉਹ ਰਾਣਾ ਗੁਰਮੀਤ ਸੋਢੀ ਦੀ ਗੱਡੀ 'ਚ ਹੁੰਦਾ ਅਤੇ ਉਹਨੂੰ ਅੱਜ ਉਹ ਜ਼ਿਲ੍ਹਾ ਪਰਿਸ਼ਦ ਦਾ ਮੈਂ ਜਿਹੜਾ ਵਾ ਅਹੁਦੇਦਾਰ ਬਣਾਈ ਫਿਰਦੇ ਆ ਚੁਣਨ ਲਈ ਜੀ। ਸੋ ਇਹ ਜਿਹੜੇ ਦੋਸ਼ ਲੱਗਦੇ ਆ, ਇਹਨਾਂ ਦੋਸ਼ਾਂ 'ਚ ਜੇ ਕੋਈ ਸੱਚਾਈ ਹੁੰਦੀ ਆ ਤਾਂ ਇਹ ਲੋਕ ਗੜ ਕੇ ਨਾ ਬੋਲਦੇ ਆ। ਜੇ ਇਹਨਾਂ ਦੇ ਕੋਲ, ਸਰਕਾਰਾਂ ਦੇ ਕੋਲ ਜਿੰਨਾ ਇਹਨਾਂ ਕੋਲ ਤੰਤਰ ਆ ਜੀ, ਜਿੰਨਾ ਇਹਨਾਂ ਦੇ ਕੋਲ ਇਨਪੁੱਟ ਆ, ਜੇ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਸਕਿਆ ਜੀ, ਇੱਕ ਕੈਪਟਨ ਸਰਕਾਰ ਨੂੰ ਨਹੀਂ ਪਤਾ ਲੱਗਾ ਕਿ ਇਹ ਸ਼ਖਸ ਜਿਹੜਾ ਸੀਗਾ ਇਹ ਬਾਦਲਾਂ ਦਾ ਚੇਤਾ ਆ ਜੀ, ਇਹ ਕਿਉਂ ਇੱਧਰ ਆਇਆ, ਕਿਸ ਲਾਲਚ ਨੂੰ ਆਇਆ ਜੀ, ਅਤੇ ਜੇ ਉਹ ਲਾਲਚਵਾਸੀ ਆਇਆ ਸੀ ਜੀ, ਫਿਰ ਡਰਾਈਵਰ ਲੱਗ ਗਿਆ ਜੀ, ਸਾਰਥੀ ਹੋ ਗਿਆ ਨਾ। ਬਿਲਕੁਲ, ਅਤੇ ਹੁਣ ਜੇ ਉਹ ਸਾਰਾ ਕੁਝ ਉਹ ਸਾਰਥੀ ਨੇ ਚਲਾਉਣਾ ਤਾਂ ਫਿਰ ਕੁਲਬੀਰ ਜਿਹੜੇ ਦਾ ਦੂਸਰਿਆਂ ਦੀ ਲੋੜ ਵੀ ਕੀ ਰਹਿ ਗਈ ਫਿਰ? ਅੱਛਾ, ਸਭ ਤੋਂ ਅਹਿਮ ਮਸਲਾ ਹੈ ਕਿ ਜੇ ਹੁਣ ਕਪਤਾਨ ਸਾਹਿਬ, ਕਿਉਂਕਿ ਇਹ ਤਾਂ ਫਿਰੋਜ਼ਪੁਰ ਨਾਲ ਮਸਲਾ ਹੈ ਸੰਬੰਧਿਤ, ਕੱਲ੍ਹ ਦੀਆਂ ਅਖਬਾਰਾਂ 'ਚ ਵੀ ਛਾਊਗਾ ਜੀ, ਔਰ ਹੋ ਸਕਦਾ ਹੈ ਕਿ ਕੱਲ੍ਹ ਸਵੇਰ ਤੱਕ ਇਹਨਾਂ ਦੋਵਾਂ ਨੂੰ ਵੀ ਸ਼ਾਂਤ ਕਰਨ ਦਾ ਯਤਨ ਕਰ ਲਿਆ ਜਾਵੇ ਵੱਡੇ ਘਰੋਂ। ਅੱਛਾ, ਸਲਾਹਕਾਰ ਇੱਧਰ ਨੂੰ ਵੀ ਤੁਰ ਪਏ ਜੀ, ਠੀਕ ਹੈ ਜੀ, ਉੱਤੋਂ ਸਲਾਹ ਲੈ ਕੇ ਥੱਲੇ ਦੇ ਜੇ। ਲੇਕਿਨ ਜੇ ਨਹੀਂ ਲੱਗਦਾ ਕਿ ਆਪਣਾ ਬਲਰਾਮ ਜਾਖੜ ਜੀ ਇਹਨੂੰ ਆ ਜਾਣਗੇ? ਸੁਨੀਲ ਜਾਖੜ ਜੀ, ਹੈ ਸੁਨੀਲ ਜਾਖੜ ਜੀ, ਉਹ ਸੁਨੀਲ ਜਾਖੜ ਹੀ ਹੋਏਗਾ, ਮਾਫੀ ਮੰਗ ਲੈਨੇ ਆ ਜੀ। ਹਾਂ ਮਾਫੀ, ਇਹ ਸੁਨੀਲ ਜਾਖੜ ਜੀ ਇੱਧਰ ਨੂੰ ਆ ਸਕਦੇ ਆ? ਜਾਖੜ ਜੀ ਆ ਸਕਦੇ ਆ, ਹਾਂ, ਪਰ ਜਾਖੜ ਜੀ ਤੇ ਆਪ ਬੜੇ ਉੱਥੋਂ ਦੁਖੀ ਆ, ਕਹਿੰਦੇ ਜੀ ਇਹ ਰਲੀ ਮਿਲੀ ਤਰੀਕੇ ਨਾਲ ਮੈਨੂੰ ਵੀ ਪਰਿਓਂ ਹਰਾਤਾ।
ਅੱਛਾ ਇਹ ਮਾਲਵੇ ਦੇ ਬੜੇ ਰਮਜਾਂ ਵਾਲੇ ਮਸਲੇ ਆ ਗੁੱਜੇ ਔਰ ਮੈਂ ਇਹ ਸਮਝਦਾ ਕਿ ਜੇ ਕਪਤਾਨ ਸਾਹਿਬ ਰਹਿੰਦੇ 2.5 ਸਾਲ ਪੰਜਾਬੀਆਂ ਨੂੰ ਇਨਸਾਫ ਦੇਣ ਤੁਰਨ ਬਿਲਕੁਲ ਤੇ ਗੱਲ ਫੇਰ ਬਣਦੀ ਹੈ ਪਰ ਜਦੋਂ ਅਸੀਂ ਇਨਸਾਫ ਦੀ ਗੱਲ ਕਰਦੇ ਹਾਂ ਨਾ ਇਨਸਾਫ ਤੇ ਹੁੰਦਾ ਹੀ ਨਹੀਂ ਕਦੇ ਸਾਡੇ ਨਾਲ ਦੇਖੋ ਦਿੱਲੀ ਦੇ ਵਿੱਚ ਅਲਕਾ ਲਾਂਬਾ ਨੇ ਆਪ ਛੱਡ ਕੇ ਕਾਂਗਰਸ ਜੁਆਇਨ ਕੀਤੀ ਜੀ ਅਜੇ ਕਿੰਨੇ ਦਿਨ ਹੋਏ ਆ ਉਹਨਾਂ ਦੇ ਸਪੀਕਰ ਨੇ ਉਹਨੂੰ ਉਹਨੂੰ ਖਾਰਜ ਕਰਕੇ ਗਾਹ ਮਾਰਿਆ ਵਿਧਾਇਕੀ ਤੋਂ ਚਲੋ ਤੇ ਸਾਡੇ ਵਾਲੇ ਜਿਹੜੇ ਆ ਯਾਦ ਕਰਕੇ ਦੇਖੋ ਮਈ ਤੋਂ ਹਾਂ ਦੋ ਬੰਦੇ ਸੰਦੋਆ ਹਾਂ ਤੇ ਪਰਲੇ ਬੰਨ ਨਾਜਰ ਸਮਾਨ ਸ਼ਾਹੀ ਨਾਜਰ ਸਮਾਨ ਸ਼ਾਹੀ ਇਹਨਾਂ ਵੀ ਦੋਵਾਂ ਨੇ ਪਾਰਟੀ ਬਦਲੀ ਹੈ ਬਿਲਕੁਲ ਇਹ ਦੇਖੋ ਖੈਰੇ ਉਹਨਾਂ ਦਾ ਮਸਲਾ ਅਲੱਗ ਹੈ ਕਿ ਮਈ 19 ਨੂੰ ਵੋਟਾਂ ਪੈ ਚੁੱਕੀਆਂ ਆਈਆਂ ਨੇ ਹਾਂ ਖੈਰਾ ਸਾਹਿਬ ਨੇ ਵੀ ਨਵੀਂ ਪਾਰਟੀ ਬਣਾ ਲਈ ਹਾਂ ਤੇ ਇਹ ਲੋਕ ਮਾਨ ਸ਼ਾਹੀ ਆ ਔਰ ਸੰਦੋਆ ਰੋਪੜ ਤੋਂ ਵਿਧਾਇਕ ਜਿਹੜੇ ਉਹ ਦੋਨੇ ਕਾਂਗਰਸ 'ਚ ਆ ਗਏ ਕਿੰਨੇ ਮਹੀਨੇ ਹੋ ਗਏ ਜੀ ਸਾਡੇ ਸਪੀਕਰ ਨੂੰ ਕੀ ਮੁਸ਼ਕਲ ਆਉਂਦੀ ਹੈ ਜੀ ਨਹੀਂ ਤੇ ਕੋ ਤੁਸੀਂ ਬਲਦੇਵ ਸਿੰਘ ਜੈਤੋ ਨੇ ਪਾਰਟੀ ਨਹੀਂ ਸੀ ਬਦਲੀ ਮੈਂ ਉਹੀ ਕਿਹਾ ਕਿ ਚਾਰ ਲੋਕ ਹੈ ਜੀ ਖੈਰਾ ਜੈਤੋ ਮਾਨਸ਼ਾਹੀ ਆ ਔਰ ਸੰਦੋਆ ਚੰਦੋਆ ਤੇ ਆਪਣੇ ਸਪੀਕਰ ਸਾਹਿਬ ਕੋਲ ਸਾਰਾ ਕੇਸ ਹੈ ਜੀ ਉਹ ਦਿੱਲੀ ਵਾਲੇ ਤੇ ਇੱਦਾਂ ਫੈਸਲਾ ਕਰ ਰਹੇ ਆ ਜੀ ਤੇ ਆਪਣੇ ਵਾਲੇ ਜਿਹੜੇ ਆ ਉਹ ਕਹਿੰਦੇ ਜੀ ਅਜੇ ਵਿਚਾਰਾਂਗੇ ਹੋ ਸਕਦਾ ਹੈ ਉਡੀਕਦੇ ਹੁਣ ਵੀ ਜਿੱਦਾਂ ਫੂਲਕਾ ਸਾਹਿਬ ਸੁਪਰੀਮ ਕੋਰਟ ਚੱਲੇ ਸੀ ਇਹ ਵੀ ਜਾ ਹੀ ਆਉਣ ਗੱਲ ਇਹ ਹੈ ਕਿ ਜਾਣ 100 ਵਾਰੀ ਜਾਣ ਸਰਦਾਰ ਸਾਹਿਬ ਪਰ ਕੋਈ ਵਿਧਾਨਕ ਐਥਿਕਸ ਵੀ ਹੁੰਦੇ ਦਿੱਲੀ ਦੀ ਰੀਸ ਕਰਨੀ ਕੋਈ ਪੰਜਾਬ ਲਈ ਜ਼ਰੂਰੀ ਨਹੀਂ ਹੈ ਅੱਛਾ ਕਿਉਂਕਿ ਦਿੱਲੀ ਦੀ ਸਰਕਾਰ ਜਿਹੜੀ ਆ ਉਹ ਕੇਜਰੀਵਾਲ ਦੀ ਸਰਕਾਰ ਆ ਜੀ ਕੇਜਰੀਵਾਲ ਸਰਕਾਰ ਜੋ ਕੁਝ ਕਰਦੀ ਪਈ ਆ ਉਹ ਪੰਜਾਬ ਦੇ ਅਨੁਕੂਲ ਨਹੀਂ ਹੈ ਅੱਛਾ ਹਾਲਾਤ ਭੂਗੋਲਿਕ ਹਾਲਾਤ ਵਿਰੋਧੀ ਧਿਰ ਦਾ ਕੰਮ ਆ ਨਾ ਅੱਛਾ ਵਿਰੋਧੀ ਧਿਰ ਜਿਹੜੀ ਆ ਅਸੀਂ ਉਹਦੀ ਰੀਸ ਨਹੀਂ ਕਰਨੀ ਹੁੰਦੀ ਠੀਕ ਹੈ ਸੋ ਇਹ ਇਹਨਾਂ ਦੀਆਂ ਤਕਨੀਕੀ ਜਿਹੜੀਆਂ ਆਪਸੀ ਚੀਜ਼ ਜਿਹੜੇ ਹੈ ਨਾ ਮਨ ਮੁਟਾਵ ਜਿਹੜੇ ਆ ਜਾਂ ਇਹਨਾਂ ਦੀਆਂ ਨੀਤੀਆਂ ਨੇ ਉਹ ਕਈ ਵਾਰ ਇੱਥੇ ਵੀ ਆ ਕੇ ਲੋਕ ਵਿਰੋਧੀ ਹੋ ਜਾਂਦੀਆਂ ਨੇ ਗੱਲ ਇਹ ਹੈ ਸਰਦਾਰ ਸਾਹਿਬ ਕਿ ਇਖਲਾਕ ਅਤੇ ਐਥਿਕਸ ਜੀ ਨੈਤਿਕਤਾ ਅਤੇ ਜਿਹੜਾ ਸਾਡਾ ਕਿਰਦਾਰ ਹੈ ਜੀ ਇਹ ਇਹਨਾਂ ਦਾ ਮੇਲ ਬੜਾ ਜ਼ਰੂਰੀ ਹੈ ਕਿਸੇ ਸੰਤੁਲਿਤ ਸੁਸਾਇਟੀ ਲਈ ਵਧੀਆ ਸਮਾਜ ਲਈ ਜੀ ਬੜਾ ਅਹਿਮ ਆ ਵੀ ਜੇ ਕਿਰਦਾਰ ਰਹਿਤ ਲੋਕ ਅਗਵਾਈ ਕਰਨਗੇ ਜੀ ਅਤੇ ਸੁਸਾਇਟੀ ਉੱਧਰ ਹੀ ਜਾਊਗੀ ਜਿੱਧਰ ਜਾਣੀ ਆ ਬਿਲਕੁਲ ਜਿੱਦਾਂ ਪੰਜਾਬ ਨਾਲ ਹੋਇਆ ਉਹੀ ਕਹਿੰਦਾ ਮਸਲਾ ਸਿਰਫ ਇਹੋ ਹੀ ਨਾ ਅੱਜ ਇੱਕ ਸੈਮੀਨਾਰ ਦੇਖ ਕੇ ਆਏ ਹਾਂ ਜੀ ਉਹ ਕਹਿੰਦਾ ਜੀ ਬਾ ਕਮਾਲ ਅਤੇ ਬੇਕਮਾਲ ਦੋ ਲਫ਼ਜ਼ ਨੇ ਜੀ ਸਿਰਫ ਕਹਿੰਦਾ ਕਿ ਹਿੰਦਸਾ ਹੀ ਬਦਲਣਾ ਪੈਂਦਾ ਬਿਲਕੁਲ ਇੱਕ ਹੋਰ ਉਰਦੂ ਦਾ ਸ਼ੇਰ ਹੈਗਾ ਕਹਿੰਦਾ ਹਮ ਵਫਾ ਲਿਖਤੇ ਰਹੇ ਜੀ ਉਹ ਦਗਾ ਪੜ੍ਹਤੇ ਰਹੇ ਹਮ ਦੁਆ ਲਿਖਤੇ ਰਹੇ ਉਹ ਦਗਾ ਪੜ੍ਹਤੇ ਰਹੇ ਜੀ ਇੱਕ ਨੁਕਤੇ ਨੇ ਮਹਿਰਮ ਸੇ ਮੁਜ਼ਰਮ ਬਣਾ ਦੀ ਹੈ ਇਹ ਨੁਕਤੇ ਜਿਹੜੇ ਬਦਲਦੇ ਨੇ ਇਹ ਆਪਣੇ ਜੀ ਇਹ ਸਭ ਕੁਝ ਬਦਲ ਦਿੰਦੇ ਨੇ ਇਹਨਾਂ ਲਈ ਨੈਤਿਕਤਾ ਦੇ ਕੁਝ ਹੋਰ ਅਰਥ ਨੇ ਇਹਨਾਂ ਦੇ ਲਈ ਨੈਤਿਕਤਾ ਜਿਹੜੀ ਆ ਸਿਰਫ ਸੱਤਾ ਦੀ ਪ੍ਰਾਪਤੀ ਤੱਕ ਹੈ ਉਹ ਤੋਂ ਥੱਲੇ ਕੁਛ ਨਹੀਂ ਹੈ ਅਗਰ ਇਹ ਸਭ ਕੁਛ ਸੀ ਤਾਂ ਜਿਸ ਤਰ੍ਹਾਂ 2-2.5 ਮਹੀਨੇ ਦੇ ਅਰਸੇ ਬਾਅਦ ਸੁਨੀਲ ਜਾਖੜ ਜੀ ਆਏ ਸਨ ਜੀ ਵਿਧਾਇਕਾਂ ਨੇ ਜੇ ਕੋਈ ਰੋਸ ਪ੍ਰਗਟਾਇਆ ਸੀ ਜੀ ਤਾਂ ਕਹਿੰਦੇ ਕਿ ਨਹੀਂ ਇਸ ਤਰ੍ਹਾਂ ਨਹੀਂ ਆਪਾਂ ਇੱਕ ਵਾਰ ਸਾਰੇ ਆਓ ਮੁੱਖ ਮੰਤਰੀ ਕੋਲ ਬੈਠਦੇ ਹਾਂ ਬਿਲਕੁਲ ਹੋ ਸਕਦਾ ਸੀ ਲੇਕਿਨ ਉਹਨਾਂ ਨੇ ਸੋਚਿਆ ਹੋਣਾ ਕਿ ਤਾਜ਼ੀ ਤਾਂ ਮੇਰੀ ਸਿਫਾਰਿਸ਼ ਕੀਤੀ ਕਪਤਾਨ ਸਾਹਿਬ ਨੇ ਵੀ ਚਲੋ ਰਹਿਣ ਦਿਓ ਜੀ ਥੋੜ੍ਹੀ ਬਹੁਤੀ ਦਾਲ ਤੋਰੀ ਚੱਲਦੀ ਹੈ ਚੱਲਣ ਦਿਓ ਜੀ ਅਤੇ ਮੈਂ ਕਾਹਨੂੰ ਕਪਤਾਨ ਸਾਹਿਬ ਨੂੰ ਵਿਗਾੜਨਾ ਨਾਲੇ ਗੱਲ ਸੁਣੋ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਹੁਣੇ ਵਿਧਾਨ ਸਭਾ ਸੈਸ਼ਨ ਲੰਘਿਆ ਜੀ ਉਦੋਂ ਕਪਤਾਨ ਸਾਹਿਬ ਨੇ ਵੀ ਤਾਂ ਨਜ਼ਾਰਾ ਵੇਖ ਹੀ ਲਿਆ ਸੀ MLA ਬੁਲਾ ਕੇ ਇਕੱਠੇ ਬਿਲਕੁਲ ਸੋ ਉਦੋਂ ਕਿਹੜਾ ਮਸਲਾ ਸੀ ਜਿਹੜਾ ਨਹੀਂ ਸੀ ਉੱਠਿਆ ਲੇਕਿਨ ਇਸ ਵਾਰੀ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਰੋਹ ਅਤੇ ਆਵਾਜ਼ ਜ਼ਿਆਦਾ ਬੁਲੰਦ ਸੀ ਜੀ ਇਸ ਕਰਕੇ ਜਾਖੜ ਸਾਹਿਬ ਨੂੰ ਅਕਾਲੀਆਂ ਦੇ ਖਿਲਾਫ਼ ਤੁਰੰਤ ਆ ਕੇ ਸਾਹਮਣੇ ਬਿਲਕੁਲ ਫਰੰਟ ਫੁੱਟ ਉਸ ਟਾਈਮ 'ਤੇ ਜਾਂ ਇਹ ਕਹੋ ਕਿ ਉੱਧਰ ਸਰਕਾਰ ਦਾ ਡਰ ਸੀ ਜੀ ਇੱਧਰ ਇਹ ਸੀ ਕਿ ਜਾਖੜ ਸਾਹਿਬ ਜਿਹੜੇ ਨੇ ਉਹ ਘੱਟੋ ਘੱਟ ਸਾਡੇ ਪਾਰਟੀ ਦੇ ਪ੍ਰਧਾਨ ਨੇ ਨਹੀਂ ਇੱਥੇ ਗੱਲ ਸੌਖੀ ਹੋ ਜਾਂਦੀ ਹਾਂ ਨਾਲੇ ਕੈਪਟਨ ਸਾਹਿਬ ਅੱਗੇ ਕੌਣ ਬੋਲੇ ਮਹਾਰਾਜੇ ਅੱਗੇ ਕੋਈ ਬੋਲ ਸਕਦਾ ਹਾਂ ਨਾਲੇ ਕਈ ਪ੍ਰਵਾਨੀ ਹੈ ਅੱਗਾ ਢੱਕ ਹਾਂ ਇਹ ਸਭ ਤੋਂ ਅਹਿਮ ਮਸਲਾ ਹੈ ਕਿਉਂਕਿ ਆਮ ਤੌਰ 'ਤੇ ਇਸ ਪੱਧਰ ਦੇ ਬੰਦੇ ਜਾਂ ਲੋਕ ਜਿਹੜੇ ਜੀ ਉਹਨਾਂ ਦੇ ਸਾਹਮਣੇ ਗੱਲ ਕਰਨੀ ਔਖੀ ਹੋ ਜਾਂਦੀ ਔਰ ਇਹ ਵੀ ਇਤਿਹਾਸ ਹੈ ਕਿ ਜਿਹਨੇ ਕੀਤੀ ਫਿਰ ਉਹ ਮੁੜ ਕੇ ਨਜ਼ਰ ਨਹੀਂ ਕਿਤੇ ਆਇਆ ਸਿਆਸਤ ਵਿੱਚ ਜਾਂ ਬਾਕੀ ਸੋ ਲੋਕ ਝਿਜਕਦੇ ਆ ਕਿ ਕਦ ਤੋਂ ਚੰਗਾ ਭਲਾ ਕੈਰੀਅਰ ਚੱਲਦਾ ਸਿਆਸਤ ਵਿੱਚ ਖਰਾਬ ਕਰਨਾ ਗਾ ਬੱਚੇ ਪੀੜ੍ਹੀ ਦਰ ਪੀੜ੍ਹੀ ਤੁਰੇ ਰਹਿਣਗੇ ਜੀ ਜੇ ਸੱਤਾ ਇੱਦਾਂ ਹੀ ਮਿਲਦੀ ਰਹੀ ਜੇ ਵੰਡ ਇੱਦਾਂ ਹੀ ਹੋਣੀ ਹੈ ਬਾਂਦਰ ਵੰਡ ਹੀ ਹੋਣੀ ਹੈ ਜੀ ਤੇ ਚਲੋ ਖੈਰ ਸਾਡੀਆਂ ਅਗਲੀਆਂ ਪੀੜ੍ਹੀਆਂ ਵੀ ਤੁਰੀਆਂ ਰਹਿਣਗੀਆਂ ਪਰ ਮੈਨੂੰ ਇੰਝ ਲੱਗਦਾ ਹੈ ਕਿ ਪੰਜਾਬੀ ਜਾਗ ਜਾਣਗੇ ਦੇਰ ਸਵੇਰ ਜਾਗ ਜਾਣਗੇ ਜਿੱਦਾਂ ਅਸੀਂ ਗੱਲ ਕਰਦੇ ਹਾਂ ਤਾਂ ਮੈਨੂੰ ਆਸ ਉਮੀਦ ਤਾਂ ਨਹੀਂ ਸੀ ਹੁੰਦੀ ਕਿ ਕੋਈ ਸੀਰੀਅਸ ਗੱਲ ਕਰਨ ਵਾਲੇ ਲੋਕਾਂ ਨੂੰ ਵੀ ਸੁਣੂਗਾ ਜੀ ਅਕਸਰ ਕਹਿੰਦੇ ਸੀ ਕਹਿੰਦੇ ਜੀ ਪੰਜਾਬੀ ਤੇ ਜਿਹੜੇ ਆ ਉਹ ਗੀਤ ਸੰਗੀਤ ਤੋਂ ਉਰੇ ਕੁਝ ਸੁਣਦੇ ਹੀ ਨਹੀਂ ਜੀ ਤੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਸੋ ਮੈਨੂੰ ਅੱਜ ਲੱਗਦਾ ਹੈ ਕਿ ਅਸੀਂ ਜਿੰਨਾ ਪਲੇਟਫਾਰਮ ਤੋਂ
ਲੋਕਾਂ ਦੇ ਰੂਬਰੂ ਹੋ ਰਹੇ ਹਾਂ ਜੀ, ਤੇ ਜਿਸ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਸੀਰੀਅਸ ਤੇ ਪੰਜਾਬੀ ਸੰਜੀਦਾ ਨੇ, ਗੰਭੀਰਤਾ ਨਾਲ ਸੰਜੀਦਗੀ ਨਾਲ ਸੁਣ ਰਹੇ ਨੇ, ਗੰਭੀਰਤਾ ਨਾਲ ਵਿਚਾਰਾਂ ਦਿੰਦੇ ਪਏ ਨੇ। ਔਰ ਸਭ ਤੋਂ ਅਹਿਮ ਗੱਲ ਆ ਕਿ ਉਹ ਲੋਕ ਜਿਹੜੇ ਲੋਕ ਨਿੱਠ ਕੇ ਸੁਣਦੇ ਆ ਜੀ, ਇਹਦਾ ਮਤਲਬ ਹੈ ਕਿ ਗਿਣਤੀ ਪੱਖੋਂ ਅਜੇ ਵੀ ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ ਆ ਜੀ, ਪੰਜਾਬ ਨੂੰ ਬਦਲਣਾ ਚਾਹੁੰਦੇ ਆ, ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ। ਮੈਨੂੰ ਆਪਣੇ ਆਪ ਨੂੰ, ਆਪਣੀ ਸੋਚ ਨੂੰ, ਜਿਹੜੀ ਮੇਰੀ ਪਰਸੈਪਸ਼ਨ ਬਣਦੀ ਜਾਂਦੀ ਸੀ, ਉਹਨੂੰ ਬਦਲਣਾ ਪਿਆ ਕਿ ਸਾਡੇ ਲੋਕ ਹੁਣ ਸੀਰੀਅਸ ਗੱਲਾਂ ਵੱਲ ਨਹੀਂ ਆਉਂਦੇ। ਬਿਲਕੁਲ। ਸੋ ਇਹ ਜਿਹੜੇ ਲੋਕ ਅਜੇ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ 'ਚ ਹੋਣਗੇ ਜਿਹੜੇ ਇਸ ਤਰ੍ਹਾਂ ਦੇ ਸੋਚ ਰੱਖਦੇ ਆ, ਜਦੋਂ ਉਹ ਅੱਗੇ ਆਉਣਗੇ ਤਾਂ ਪੰਜਾਬ ਵੀ ਬਦਲੂਗਾ। ਬਿਲਕੁਲ। ਇੱਕ ਵਾਰੀ ਫਿਰ ਅਕਸਰ ਕਹਿੰਦੇ ਹੁੰਦੇ ਆ ਅੱਤ ਖੁਦਾ ਦਾ ਵਹਿਰ ਹੁੰਦਾ। ਬਿਲਕੁਲ। ਜਦੋਂ ਅੱਤ ਹੁੰਦੀ ਹੈ ਫਿਰ ਮੋੜਾ ਪੈਂਦਾ। ਉਹ ਕਹਿੰਦੇ ਨਾ ਸਿਰਫ ਨੁਕਤੇ ਦਾ ਹੀ ਫਰਕ ਪੈਂਦਾ, ਨੁਕਤੇ ਦਾ ਅੱਧਕ ਲੱਥ ਕੇ ਤੇ ਟਿੱਪੀ ਪੈ ਜਾਂਦੀ ਹੈ। ਹਾਂ, ਟਿੱਪੀ ਪੈ ਜਾਂਦੀ ਹੈ। ਫਿਰ ਕਹਿੰਦੇ ਵੀ ਉਹ ਇਹੋ ਇੰਨਾ ਕੀ ਫਰਕ ਪੈਂਦਾ ਉੱਥੇ ਵੀ, ਅੱਤ ਦਾ ਅੰਤ ਹੋ ਜਾਂਦਾ ਬਸ। ਸੋ ਇਹ ਸਾਰੇ ਸਿਸਟਮ ਬਦਲਣਗੇ। ਹੋ ਸਕਦਾ ਕਿ ਸਾਡੇ ਕਪਤਾਨ ਸਾਹਿਬ ਜਿਹੜੇ ਹੁਣ ਅਗਵਾਈ ਕਰ ਰਹੇ ਆ, ਇਹਨਾਂ ਦੀ ਸੋਚ ਬਦਲ ਜੇ, 2.5 ਸਾਲ ਰਹਿੰਦੇ ਆ, ਬਹੁਤ ਕੁਝ ਚੰਗਾ ਕਰ ਲੈਣ, ਐਸੀ ਅਰਦਾਸ ਕਰ ਸਕਦੇ ਹਾਂ ਅੱਗੇ ਬਾਬਾ ਇਹਨਾਂ ਦੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਲੈਵੇ, ਜਾਂ ਪੰਜਾਬੀਆਂ ਦਾ ਛੋਟਾ ਛੋਟਾ ਵਿਰੋਧ ਰਲ ਕੇ ਕਪਤਾਨ ਸਾਹਿਬ ਨੂੰ ਭਾਵੇਂ ਸੋਸ਼ਲ ਮੀਡੀਆ ਦੇ ਫੇਸਬੁੱਕ ਦੇ ਰੂਪ 'ਚ ਮਿਲੇ ਜੀ, ਅਤੇ ਉਹਨਾਂ ਨੂੰ ਲੱਗੇ ਕਿ ਇਹ ਜਿਹੜੇ ਰੋਹ ਨੇ ਇਹਨਾਂ ਨੂੰ ਸ਼ਾਂਤ ਕਰਨਾ ਹੈ। ਸੋ ਬੇਲੋੜੇ ਕੰਮਾਂ ਦੀ ਬਜਾਏ ਲੋੜ ਵਾਲੇ ਕੰਮਾਂ 'ਤੇ ਕੇਂਦਰਿਤ ਹੋਇਆ ਜਾਵੇ। ਰਾਣਾ ਗੁਰਮੀਤ ਸਿੰਘ ਸੋਢੀ ਦੇ ਖਿਲਾਫ ਜਿਹੜੇ ਦੋ ਵਿਧਾਇਕਾਂ ਨੇ ਦੋਸ਼ ਲਾਏ ਆ, ਖੁੱਲ੍ਹ ਕੇ ਬੋਲੇ ਆ, ਕੈਮਰਿਆਂ 'ਤੇ ਬੋਲੇ ਆ, ਉਹਨਾਂ ਬਾਰੇ ਅਗਲਾ ਪ੍ਰਤੀਕਰਮ ਸਰਕਾਰ ਵੱਲੋਂ, ਰਾਣਾ ਗੁਰਮੀਤ ਸਿੰਘ ਸੋਢੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਕੀ ਹੁੰਦਾ ਦੇਖਣਾ ਦਿਲਚਸਪ ਰਹੇਗਾ। ਅਲਕਾ ਲਾਂਬਾ ਦਾ ਸਪੀਕਰ ਵੱਲੋਂ ਉਹਨਾਂ ਨੂੰ ਖਾਰਜ ਕਰਨਾ ਵਿਧਾਇਕੀ ਤੋਂ, ਪੰਜਾਬ ਦੇ ਜਿਹੜੇ ਸਪੀਕਰ ਆ ਉਹ ਇਹਨੂੰ ਕਿਸ ਤਰੀਕੇ ਨਾਲ ਲੈਂਦੇ ਆ, ਉਹ ਵੀ ਦੇਖਣਾ ਦਿਲਚਸਪ ਹੋਏਗਾ ਕਿ ਕਿਤੇ ਉਹ ਵੀ ਆਪਣਾ ਰਿਐਕਸ਼ਨ ਦੇਣਗੇ ਕਿ ਮੈਂ ਤਾਂ ਇਸ ਕਰਕੇ ਨਹੀਂ ਕਰ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਦੇਖਣ ਲਈ ਸਾਡੀ ਨਜ਼ਰ ਬਣੇ ਰਹੇਗੀ। ਜੇ ਸਾਨੂੰ ਕੁਛ ਪਤਾ ਲੱਗਦਾ ਤਾਂ ਇਹ ਕੈਮਰੇ 'ਤੇ ਸਾਡੇ ਵਿੱਚ ਤੁਹਾਡੇ 'ਚ ਮਾਧਿਅਮ ਹੈ ਹੀ ਆ, ਫਿਰ ਤੁਹਾਡੇ ਰੂਬਰੂ ਹੁੰਦੇ ਹਾਂ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।